वाहिगुरु जी का खालसा, वाहिगुरु जी की फतेह। अज श्री गुरु हरगोबिंद पब्लिक सीनियर सैकेंडरी स्कूल गुरद्वारा छियाठा साहब विखे छेवें पातशाह के अस्थान से श्री सहज पाठ सेवा वालों सहज पाठ गुरबाणी उच्चारण मुकाबला करवाए जा रहे हैं। गुरु नानक साहब जी की कृपा नाल वीर जतेंद्र सिंह जी आस्ट्रेलिया और उन्होंने परिवार वालों जो ये लहर चलाई जा रही है सारिया ही संगतों के नाल सहयोग के नाल सोसायटिया के नाल उत्थे ही अपने को जिते बहुत सारे स्कूल आए हैं उन्होंने साढ़े को गुरमत स्टडी सेंटर खालसा कॉलेज वालों आरंभ किया गया वो तहत बहुत सारे बच्चे जोड़े अलग अलग इलाकों तो इतने आन के गुरमत की विद्या लै रहे हैं प्रचारक के तौर पर तैयार हो रहे हैं। असी उन्होंने सहज पाठ की गलबात करा भी वह कदों तो इस पास आए तो जो उन्होंने जीवन बदलिया तो उन्होंने किदा यह चुनिया भी असं होर भी जीवन बदलाइए। सो मैं जी आखदा हाँ वाहेगुरू जी का खालसा वाहेगुरू जी की फतेह। भाई साहब जी थोड़ा नाम जी? मेरा नाम जी जगमीत सिंह है। जगमीत सिंह जी थोड़ा किहड़ा इलाका है जी? मेरा पिंड तखू जाके जिला तरन तारण तो जी। तो बेटे तुम सहज पाठ की लहर नाल कदों जुड़े ये बारे दसो तो जीवन की तब्दीली आई वह दसो। मैं 2014-15 करीब सतवीं अठवीं क्लास में सी जो साढ़े स्कूल गुरु गोबिंद सिंह स्टडी सर्कल नाम की संस्था आई। बिल्कुल उन्होंने श्री सहज पाठ साहब आरंभ करने लिए सानू प्रेरित किया। उस तो पहला मेरी नितनेम तो उपरंत गुरु ग्रंथ साहब जी महाराज की संपूर्ण संथ्या हो चुकी सी। सो फिर मैं पिता जी के कहने अपना सहज पाठ साहब आरंभ किया। सहज पाठ करने मैनु अपने आप में मतलब कुछ वक्रा जहा फील होने लगा जिमें गुरु साहब जी अंग संघ सहाई होंगे तो गुरबाणी का भी फरमान है कि गुरबाणी इस जग में चानण करम वसै मनाए जीव। इस विच सानू गुरु साहब जी दियां सिक्ख्यावां बाबत उन्होंने जो जीवन जाच दसी है वह सारा सानू सोझी पैंदी उस बारे। बिल्कुल भाई जगमीत सिंह जी दस रहे हैं कि सहज पाठ करके गुरु अंग संघ नजरांदा क्योंकि रोज नित नवी बाणी आनी तो गुणगुणा रहना तो बेटे तुहाडा किनवां सहज पाठ है? मैं चार सहज पाठ कर चुका, पंजवां चल रहा है जी। पंजवां चल रहा है तो तुसीं संगत नूं की संदेश देना चाहोगे सहज पाठ दे प्रति? संगत नूं मैं यही संदेश देना चाहूंगा कि गुरबाणी दे नाल जुड़ना चाहिए है क्योंकि गुरबाणी का फरमान है कहाँ विसासा इस भांडे का इतना कु लागे ठणका कि इस शरीर का कोई पता नहीं कि किस वेले काल ने आके इस नूं जकड़ लेना है। तो सानू गुरु साहब जी दे नाल जुड़ के बाणी का जाप करना चाहिए क्योंकि बाणी है जिहड़ी लोक ते परलोक दे विच साढ़े नाल सहाई होनी है। वध तो वध नाम सिमरन करना चाहिए। बिल्कुल तो सानू सहज पाठ क्यों करना चाहिए है क्योंकि नित नवी बाणी आनी है और सहज पाठ साडी मर्यादा विच भी लिखिया भी हर एक सिख सिखनी बच्चे बच्चे नूं रोजाना आपो अपना सहज पाठ करना चाहिए। तो बेटे तुहाडा नाम की है? मेरा नाम पवनप्रीत कौर है। पवनप्रीत कौर जी तुसीं किहड़े इलाके नूं बिलोंग करदे हो? पिंड तुकलवाल जिला गुरदासपुर। तो बेटे तुसीं सहज पाठ कदों आरंभ कीता सी? मैं पहली बार 2016 में सहज पाठ शुरू किया। 2016 ਦੇ ਵਿੱਚ? ਹਾਂਜੀ। ਅੱਜ ਤੋਂ 7 ਸਾਲ ਪਹਿਲਾਂ। ਤੇ ਕਿੰਨਵਾਂ ਸਹਿਜ ਪਾੜਾ ਤੁਹਾਡਾ? ਮੇਰਾ ਇਸ ਵਾਰ 18ਵਾਂ ਸਹਿਜ ਪਾਠ ਚੱਲ ਰਿਹਾ ਹੈ। ਹਾਂਜੀ 17। ਵਾਹ ਜੀ ਵਾਹ। ਇਸ ਬੱਚੇ ਨੇ 17 ਸਹਿਜ ਪਾਠ ਸੰਪੂਰਨ ਕਰ ਲਏ ਨੇ ਔਰ 18ਵਾਂ ਸਹਿਜ ਪਾਠ ਸ਼ੁਰੂ ਕੀਤਾ ਹੋਇਆ ਹੈ। ਇਹ ਬੜੀ ਵੱਡੀ ਇੱਕ ਦਾਤ ਹੈ ਵੀ ਅੱਜ ਕੱਲ੍ਹ ਬੜੇ ਬੜੇ ਵੱਡੇ ਜਿਹੜੇ ਨੇ ਕਿਉਂਕਿ ਕਰਮ ਕਾਂਡਾਂ ਦੇ ਵਿੱਚ ਪੈ ਕੇ ਅਸੀਂ ਗੁਰੂ ਤੋਂ ਦੂਰ ਹੁੰਦੇ ਜਾ ਰਹੇ ਹਾਂ। ਪਹਿਲਾਂ ਹੁੰਦਾ ਸੀ ਵੀ ਸਾਡੇ ਘਰ ਵਿੱਚ ਇਸਦਾ ਸਹਿਜ ਪਾਠ ਦਾ ਪ੍ਰਕਾਸ਼ ਹੁੰਦਾ ਸੀ ਅਤੇ ਮਹੀਨਾ ਮਹੀਨਾ ਮਹਾਰਾਜ ਦੇ ਪ੍ਰਵਾਹ ਚੱਲਦੇ ਰਹਿੰਦੇ ਸੀ, ਸੰਗਤਾਂ ਆਉਂਦੇ ਰਹਿੰਦੀਆਂ ਸੀ। ਹੌਲੀ ਹੌਲੀ ਅਸੀਂ ਸ੍ਰੀ ਅਖੰਡ ਪਾਠ ਸਾਹਿਬ 3 ਦਿਨ ਦਾ ਕਰ ਲਿਆ। ਹੁਣ ਕੀ ਹੋ ਗਿਆ ਵੀ ਸੰਗਤਾਂ ਅਖੰਡ ਪਾਠ ਸਾਹਿਬ ਨੂੰ ਅਵੋਇਡ ਕਰ ਰਹੀਆਂ ਨੇ, ਕਹਿੰਦੇ ਅਖੰਡ ਪਾਠ ਸਾਹਿਬ ਗੁਰਦੁਆਰੇ ਕਰਵਾ ਲਓ ਅਤੇ ਘਰੇ ਸਿਰਫ ਸੁਖਮ ਸਾਹਿਬ ਦਾ ਪਾਠ ਹੀ ਕਰਾਓ, ਮਹਾਰਾਜ ਦਾ ਪ੍ਰਕਾਸ਼ ਕਰੋ। ਪਰ ਹੌਲੀ ਹੌਲੀ ਹੁਣ ਕੀ ਹੁੰਦਾ ਜਾਂਦਾ ਵੀ ਬਾਬਾ ਜੀ ਤੁਸੀਂ ਇਕੱਲੇ ਹੀ ਆ ਜਾਓ, ਮਹਾਰਾਜ ਦਾ ਪ੍ਰਕਾਸ਼ ਵੀ ਰਹਿਣ ਦਿਓ। ਦੇਖੋ ਕਿੰਨਾ ਡਾਊਨਫਾਲ ਆਈ ਜਾ ਰਿਹਾ। ਪਰ ਅਸੀਂ ਸਦਕੇ ਜਾਂਦੇ ਇਸ ਧੀ ਦੇ ਉੱਤੋਂ ਵੀ ਜਿਹੜੀ ਬੱਚੀ ਨੇ 7 ਸਾਲਾਂ ਦੇ ਵਿੱਚ 17 ਸਹਿਜ ਪਾਠ ਪੂਰੇ ਕੀਤੇ। ਬੇਟੇ ਹੁਣ ਦੱਸੋ ਵੀ ਇਕੱਲਾ ਪਾਠ ਕਰਦੇ ਹੋ ਤੇ ਪੜ੍ਹਾਈ ਦੇ ਵਿੱਚ ਵੀ ਤੁਹਾਡਾ ਕਿੱਦਾਂ ਜਿਹੜਾ ਸਿਸਟਮ ਉਹ ਵੀ ਦੱਸੋ? ਹਾਂਜੀ ਮੈਂ ਪੜ੍ਹਾਈ 'ਚ ਵੀ ਹਮੇਸ਼ਾ ਮਤਲਬ ਫਸਟ ਹੁੰਦੀ ਰਹੀ ਹਾਂ ਅਤੇ ਇਸ ਵਾਰ 12ਵੀਂ ਵਿੱਚ ਵੀ ਮੇਰੀ ਮਤਲਬ ਕਿ ਮੇਰੇ 98% ਨੰਬਰ ਆਏ ਸੀ। ਬਾਬਾ ਆਇਆ ਸਿੰਘ ਰਿਆੜਕੀ ਕਾਲਜ ਮੈਂ ਪੜ੍ਹੀ, ਪਹਿਲਾਂ ਮਤਲਬ ਪਲੱਸ ਟੂ ਉੱਥੋਂ ਕੀਤੀ ਆ। ਅਤੇ ਮੇਰਾ ਮਤਲਬ ਕਿ ਜਦੋਂ ਮੈਂ ਸਹਿਜ ਪਾਠ ਕਰਦੀ ਫਿਰ ਪਹਿਲਾਂ ਮੈਨੂੰ ਗੁੱਸਾ ਵੀ ਹੁੰਦਾ ਸੀ ਅਤੇ ਹੁਣ ਮਤਲਬ ਮੇਰੀ 'ਚ ਥੋੜ੍ਹੀ ਨਿਮਰਤਾ ਵੀ ਆਈ ਆ। ਮੈਂ ਮਤਲਬ ਕਿ ਹੁਣ ਥੋੜ੍ਹਾ ਕਿਸੇ ਨਾਲ ਗੁੱਸਾ ਵੀ ਨਹੀਂ ਕਰਦੀ, ਹੁਣ ਥੋੜ੍ਹਾ ਪਿਆਰ ਦੀ ਭਾਵਨਾ ਵੀ ਆਈ। ਸਹਿਜ ਸਹਿਜ ਆ ਗਿਆ ਭਾਈ ਰੇ, ਗੁਰਬਿੰਦ ਸਹਿਜ ਨਾ ਹੋਏ ਸਬਦੇ ਹੀ ਤੇ ਸਹਿਜ ਉਪਜੇ ਹਰ ਪਾਇਆ ਸੱਚੋ। ਬੱਚੀ ਦੱਸ ਰਹੀ ਹੈ ਵੀ ਮੈਂ ਜੇ 17 ਸਹਿਜ ਪਾਠ ਗੁਰੂ ਸਾਹਿਬ ਨੇ ਮੇਰੇ ਕੋਲ ਕਰਵਾਏ ਆ ਅਤੇ ਪੜ੍ਹਾਈ ਵਿੱਚ ਵੀ ਅਵਲ ਰਹੀ ਹਾਂ ਅਤੇ ਟੌਪ ਕਰਦੀ ਰਹੀ ਹਾਂ ਔਰ ਇਹਦੇ 98% ਦੇ ਕਰੀਬ ਜਿਹੜੇ ਨੰਬਰ ਆਏ ਨੇ ਪਲੱਸ ਟੂ ਦੇ ਵਿੱਚੋਂ, ਇਹ ਬਖਸ਼ਿਸ਼ ਹੈ ਮਹਾਰਾਜ ਦੀ। ਔਰ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਤੁਗਲਵਾਲ ਜੋ ਹੈ ਇੱਕ ਐਸੀ ਸੰਸਥਾ ਜਿੱਥੇ ਆਮ ਬੱਚੀ ਕੋਈ ਟਿਕਦੀ ਨਹੀਂ, ਜੇ ਟਿਕਦੀ ਹੈ ਉਹਦੇ ਜੀਵਨ ਬਣ ਜਾਂਦਾ ਹੈ ਔਰ ਮਹਾਰਾਜ ਦੀ ਕਿਰਪਾ ਵਾ ਇਸ ਬੱਚੀ ਦੇ ਉੱਤੇ। ਬੇਟੇ ਤੁਸੀਂ ਦੱਸੋ ਵੀ ਸਹਿਜ ਪਾਠ ਦੁਨੀਆ ਨੂੰ ਤੁਸੀਂ ਸੰਗਤ ਨੂੰ, ਕਿਉਂਕਿ ਸਹਿਜ ਪਾਠ ਲੁਕਾਈ ਵਿੱਚ ਕੋਈ ਵੀ ਕਰ ਸਕਦਾ, ਅਤੇ ਦੁਨੀਆ ਨੂੰ ਤੁਸੀਂ ਸਹਿਜ ਪਾਠ ਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ, ਉਹ ਮੈਸੇਜ ਦਿਓ। ਮੈਂ ਸਹਿਜ ਪ੍ਰਤੀ ਇਹੋ ਕਹਿਣਾ ਚਾਹੁੰਦੀ ਹਾਂ ਕਿ ਮਤਲਬ ਸਾਨੂੰ ਹਰ ਇੱਕ ਸਿੱਖ ਹੋਣ ਦੇ ਨਾਤੇ ਸਾਡਾ ਪਹਿਲਾ ਫਰਜ਼ ਹੈ ਕਿ ਸਾਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਆ ਹਰ ਇੱਕ ਸਿੱਖ ਬੱਚੇ। ਹਾਂਜੀ ਅਤੇ ਅੱਜ ਕੱਲ੍ਹ ਮਤਲਬ ਕਿ ਬੱਚੇ ਇਸ ਤਰ੍ਹਾਂ ਦੇ ਆ ਕਿ ਗੁਰਬਾਣੀ ਨਹੀਂ ਪੜ੍ਹਦੇ, ਪਰ ਸਾਨੂੰ ਪੜ੍ਹਨੀ ਚਾਹੀਦੀ ਆ ਕਿਉਂਕਿ ਜਿੰਨਾ ਚਿਰ ਸਾਡੇ ਸਾਹ ਹੈ ਉਨਾ ਚਿਰ ਸਾਨੂੰ ਗੁਰਬਾਣੀ ਸਾਹ ਸਾਹ ਸਿਮਰੋ ਗੋਬਿੰਦ ਮਨ ਅੰਤਰ ਕੀਰਤਰੇ ਚਿੰਦ। ਹਾਂਜੀ
तो इसलिए मतलब कि जिमें साडा शरीर आ आपां शरीर नूं चलाए रखण लई खाणा खांदे आ, इस तरह सानूं अपनी आत्मा ते मन दी खुराक लई जिहड़ा सैर पाठ करना चाहीदा, क्योंकि जदों असीं सैर पाठ करदे आ फिर साडे मन विच माड़े विचार नहीं हुंदे, असीं चंगे काम करदे आ। हां बिल्कुल जी, ਬੇੜੀ ਦੱਸ ਰਹੀ ਹੈ ਵੀ ਸਹਿਜ ਪਾਠ ਕਰਕੇ ਨੈਗੇਟਿਵਿਟੀ ਜਿਹੜੀ ਹੈ ਉਹ ਖਤਮ ਹੁੰਦੀ ਹੈ ਅਤੇ ਪੋਜ਼ਿਟਿਵਿਟੀ ਵੱਧਦੀ ਹੈ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆਪ ਜੀ ਦਾ ਸ਼ੁਭ ਨਾਮ ਜੀ? ਲਵਪ੍ਰੀਤ ਸਿੰਘ ਜੀ। ਲਵਪ੍ਰੀਤ ਸਿੰਘ ਜੀ, ਲਵਪ੍ਰੀਤ ਸਿੰਘ ਜੀ ਤੁਸੀਂ ਕਿਹੜੇ ਇਲਾਕੇ ਨੂੰ ਬਿਲੋਂਗ ਕਰਦੇ ਹੋ? ਮੈਂ ਜ਼ਿਲ੍ਹਾ ਤਰਨ ਤਾਰਨ ਅਤੇ ਪਿੰਡ ਬੈਂਕਾ ਸ਼੍ਰੋਮਣੀ ਕਮਿਸ਼ਨ ਗਿਆਨੀ ਬਲਦੇਵ ਸਿੰਘ ਜੀ ਬੈਂਕੇ ਉੱਥੋਂ ਦੇ ਰਹਿਣ ਵਾਲੇ ਹਸਤੀ ਨੇ ਜੀ। ਅਤੇ ਬੇਟੇ ਤੁਸੀਂ ਦੱਸੋ ਵੀ ਸਹਿਜ ਪਾਠ ਦੇ ਲੜ ਤੁਸੀਂ ਕਿੱਦਾਂ ਲੱਗੇ ਅਤੇ ਕਿੱਦਾਂ ਮਹਿਸੂਸ ਕਰਦੇ ਹੋ ਸਹਿਜ ਪਾਠ ਦੇ ਲੜ ਲੱਗ ਕੇ? ਸਭ ਤੋਂ ਪਹਿਲਾਂ ਤਾਂ ਉਸ ਪਰਮਾਤਮਾ ਦਾ ਸ਼ੁਕਰ ਹੈ ਕਿ ਸਿੱਖ ਧਰਮ ਦੇ ਵਿੱਚ ਜਨਮ ਮਿਲਿਆ ਹੈ। ਮੇਰੇ ਦਾਦਾ ਜੀ, ਪੜਦਾਦਾ ਜੀ ਅਤੇ ਹੁਣ ਵੀ ਚਾਚਾ ਤਾਇਆ ਜੀ, ਮਾਮੇ ਮਾਸੀਆਂ ਸਾਰੇ ਤਕਰੀਬਨ ਗੁਰਸਿੱਖ ਪਰਿਵਾਰ ਹੈ ਅਤੇ ਸਾਰੇ ਗੁਰਬਾਣੀ ਨਾਲ, ਕੋਈ ਰਾਗੀ, ਕੋਈ ਢਾਗੀ, ਕੋਈ ਕਥਾ ਕੀਰਤਨੀ, ਇੱਦਾਂ ਸਾਰੇ ਸਿੰਘ ਕਰਦੇ ਆ ਵੀਰ ਭਰਾ। ਅਤੇ ਤਾਇਆ ਜੀ ਤੋਂ ਮੈਂ ਸੰਥਿਆ ਲਈ ਸੀ ਆਪਣੇ, ਪਹਿਲਾਂ ਨਿਤਨੇਮ ਦੀ ਲਈ, ਫਿਰ ਹੌਲੀ ਹੌਲੀ ਗੁਰਬਾਣੀ ਦੀ ਸੰਥਿਆ ਲਈ, ਅਤੇ ਨਾਲ ਨਾਲ ਹੌਲੀ ਢਾਡੀ ਕਲਾ ਸ਼ੁਰੂ ਹੁੰਦਾ ਵੀ ਜਦੋਂ ਸੰਥਿਆ ਸੰਪੂਰਨ ਹੋ ਗਈ ਉਸ ਤੋਂ ਬਾਅਦ ਹੌਲੀ ਹੌਲੀ ਤਾਇਆ ਜੀ ਕਹਿੰਦੇ ਕਿ ਸਹਿਜ ਪਾਠ ਕਰੋ, ਉਹਦੇ ਨਾਲ ਤੁਹਾਡੀ ਬਾਣੀ ਚਲੰਤ ਹੋ ਜਾਏਗੀ ਅਤੇ ਤੁਹਾਨੂੰ ਗੁਰੂ ਸਾਹਿਬ ਜੀ ਦੇ ਬਾਰੇ ਬਹੁਤ, ਸਹਿਜ ਪਾਠ ਕਰਨ ਦੇ ਨਾਲ ਗੁਰੂ ਸਾਹਿਬ ਜੀ ਦੇ ਨਜ਼ਦੀਕ ਹੋ ਜਾਂਦਾ ਹੈ, ਬੰਦਾ ਜੁੜ ਜਾਂਦਾ ਹੈ ਗੁਰੂ ਸਾਹਿਬ ਜੀ ਦੇ ਨਾਲ, ਅਤੇ ਬੰਦਾ ਇੱਕ ਮਹਾਰਾਜ ਦੀ ਕਿਰਪਾ ਨਾਲ, ਉਹ ਪਾਤਸ਼ਾਹ ਦੀ ਰਹਿਮਤ ਦੇ ਨਾਲ ਫਿਰ ਹੌਲੀ ਹੌਲੀ ਸਹਿਜ ਦੀ ਅਵਸਥਾ ਨਿਮਰਤਾ ਦੇ ਰੂਪ ਵਿੱਚ ਹੋ ਜਾਂਦਾ ਹੈ, ਉਹ ਦੁਨੀਆਂ ਤੋਂ ਦੂਰ ਹੋ ਜਾਂਦਾ ਹੈ ਜੇਕਰ ਤਨ ਮਨ ਧਨ ਤੋਂ ਕਰੇ। ਜਿਵੇਂ ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ, ਉਹਦੇ ਹਉਮੈ ਦੇ ਰੋਗ ਮਿਟ ਜਾਂਦੇ ਨੇ ਅਤੇ ਸਤਿਗੁਰੂ ਜੀ ਇਹ ਸੰਸਾਰ ਤੋਂ ਉਹਦਾ ਛੁਟਕਾਰਾ ਕਰ ਦਿੰਦੇ ਨੇ। ਬਿਲਕੁਲ ਭਾਈ ਸਾਹਿਬ ਜੀ ਦੱਸ ਰਹੇ ਨੇ ਵੀ ਸਹਿਜ ਪਾਠ ਕਰਨ ਦੇ ਨਾਲ ਨਾਲ ਰਜੋ ਤਮੋ ਸਤੋ ਦੇ ਗੁਣਾਂ ਵਿੱਚੋਂ ਨਿਕਲ ਕੇ ਸਹਿਜ ਅਵਸਥਾ ਜਿਹੜੀ ਹੈ ਆਉਣੀ ਸ਼ੁਰੂ ਹੋ ਜਾਂਦੀ ਸ਼ੁਰੂ, ਇਹ ਬਹੁਤ ਜ਼ਰੂਰੀ ਗੱਲ ਹੈ। ਔਰ ਸਭ ਤੋਂ ਵੱਡੀ ਗੱਲ ਹੈ ਵੀ ਸਹਿਜ ਪਾਠ ਦੇ ਨਾਲ ਗੁਰੂ ਦੇ ਨਜ਼ਦੀਕ ਹੋਣਾ, ਕਿਉਂਕਿ ਦਸਵੇਂ ਪਾਤਸ਼ਾਹ ਨੇ ਵੀ ਫਰਮਾਨ ਕੀਤਾ ਸੀ ਨਾ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਕਿਹਾ ਸੀ ਨਾ ਆਗਿਆ ਪਈ ਅਕਾਲ ਕੀ ਤਬੈ ਚਲਾਇਓ, ਪੰਥ ਸਾਹਿਬ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲ ਬੋ ਚਾਹੇ ਖੋਜ ਸ਼ਬਦ ਮੈਂ, ਵੀ ਜੇਕਰ ਤੁਸੀਂ ਪਰਮਾਤਮਾ ਨੂੰ ਲੱਭਣਾ ਚਾਹੁੰਦੇ ਹੋ ਤਾਂ ਤੁਹਾਨੂੰ ਸ਼ਬਦ ਵਿੱਚੋਂ ਹੀ ਲੱਭਣਾ ਪਏਗਾ, ਇਹ ਸਭ ਤੋਂ ਵੱਡੀ ਗੱਲ ਹੈ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਨਾਮ ਜੀ? ਹਰਮਨਦੀਪ ਸਿੰਘ। ਹਰਮਨਦੀਪ ਸਿੰਘ, ਹਰਮਨਦੀਪ ਸਿੰਘ ਜੀ ਤੁਸੀਂ ਸਹਿਜ ਪਾਠ, ਕਿੰਨਵਾਂ ਤੁਹਾਡਾ ਸਹਿਜ ਪਾਠ ਹੈ? ਮੇਰਾ ਹੁਣ 11ਵਾਂ ਸਹਿਜ ਪਾਠ ਆਰੰਭ। 11ਵਾਂ ਸਹਿਜ ਪਾਠ ਹੈ, ਵਾਹ ਜੀ ਵਾਹ। ਅਤੇ ਕਿਹੜੀ ਉਮਰ 'ਚ ਤੁਸੀਂ, ਕਿਹੜੀ ਕਲਾਸ ਵਿੱਚ ਸਹਿਜ ਪਾਠ ਆਰੰਭ ਕੀਤਾ ਸੀ? ਮੈਨੂੰ ਅੱਜ ਤੋਂ ਲਗਭਗ 5 ਜਾਂ 6 ਸਾਲ ਹੋ ਗਏ ਨੇ ਸਹਿਜ ਪਾਠ ਕਰਦੇ। ਸਕੂਲ ਟਾਈਮ ਹੀ ਕੀਤਾ ਸੀ? ਨਹੀਂ, ਪਿਤਾ ਜੀ ਨੇ ਘਰ ਕਰਵਾਏ ਸੀਗੇ, ਉਹ ਕਹਿੰਦੇ ਸੀ। ਹਾਂਜੀ, ਸ਼ਾਬਾਸ਼। ਅਤੇ ਹੁਣ ਤੁਹਾਡਾ, ਤੁਸੀਂ ਸਹਿਜ ਪਾਠ ਦਾ ਕੋਈ ਅਨੁਭਵ ਦੱਸੋ ਆਪਣਾ। ਸਹਿਜ ਪਾਠ ਦੇ ਵੇਖੋ ਵੀ ਗੁਰੂ ਸਾਹਿਬ ਨੇ ਆਪ ਹੀ ਕਿਹਾ ਹੈ ਕਿ ਕਲਯੁਗ ਮੈਂ ਕੀਰਤਨ ਪ੍ਰਧਾਨ ਆ, ਗੁਰਮੁਖ ਜਪੀ ਹੈ ਲਾਏ ਧਿਆਨਾ, ਇਹ ਵਾਲੀ ਬਖਸ਼ਿਸ਼ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਕੀਰਤਨ ਦੀ ਦਾਤ ਬਖਸ਼ੀ ਹੈ ਜੀ। ਵਾਹ ਜੀ ਵਾਹ। ਤੁਹਾਡੇ ਮਨ ਦੀ ਇੱਛਾ ਸੀ ਵੀ ਮੈਂ ਕੀਰਤਨ ਦੀ ਦਾਤ ਲਵਾਂ ਅਤੇ ਸਹਿਜ ਪਾਠ ਨੇ ਤੁਹਾਨੂੰ ਉਸ ਲਾਈਨ ਵਿੱਚ ਵੀ ਪਾ ਦਿੱਤਾ ਵੀ ਮੈਂ ਕੀਰਤਨ ਦੀ ਦਾਤ ਸਹਿਜੇ ਮਿਲ ਜਾਵੇ। ਔਰ ਅੱਜ ਤੁਸੀਂ ਕੀਰਤਨ ਦੀ ਦਾਤ ਪ੍ਰਾਪਤ ਕਰ ਰਹੇ ਹੋ, ਰਾਗਾਂ ਵੀ ਸਿੱਖ ਰਹੇ ਹੋ ਕਿ ਜਾਂ ਕਿੱਦਾਂ ਕੀ ਸਾਹਿਬ? ਹਾਂਜੀ, ਪਹਿਲਾਂ ਰੀਤਾਂ ਵਿੱਚ ਸੀ ਅਤੇ ਹੁਣ ਇੱਥੇ ਖਾਲਸਾ ਕਾਲਜ ਦੇ ਵਿੱਚ ਜਿਹੜਾ ਗੁਰਮਤ ਸਟੱਡੀ ਸੈਂਟਰ ਹੈ ਉੱਥੇ ਰਾਗਾਂ ਦੇ ਵਿੱਚ ਸਿਖਾ ਰਹੇ ਨੇ। ਅਤੇ ਸਹਿਜ ਪਾਠ ਬਾਰੇ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ? ਸਹਿਜ ਪਾਠ ਇਹਦੇ ਨਾਲ ਹੀ ਸਭ ਕੁਝ ਪ੍ਰਾਪਤੀ ਹੋ ਸਕਦੀ, ਗੁਰੂ ਸਾਹਿਬ ਦੀ ਪ੍ਰਾਪਤੀ, ਸਭ ਤੋਂ ਵੱਡੀ ਪ੍ਰਾਪਤੀ ਗੁਰੂ ਸਾਹਿਬ ਦੀ। ਹਾਂ ਬਿਲਕੁਲ, ਪਰਮਾਤਮਾ ਦੀ ਪ੍ਰਾਪਤੀ ਇਸ ਸਹਿਜ ਪਾਠ ਦੇ ਸਹਿਬ ਇਹਨਾਂ ਦੇ ਨਾਲ ਹੀ ਪ੍ਰਾਪਤੀ ਹੋਣੀ ਹੈ ਅਤੇ ਇਹ ਵੱਧ ਤੋਂ ਵੱਧ ਹੀ ਆਪਾਂ ਨੂੰ ਕਰਨਾ ਚਾਹੀਦਾ ਪ੍ਰੇਮ ਦੇ ਨਾਲ ਕਹਿੰਦੇ। ਹਾਂ, ਗੁਰਬਾਣੀ ਕਹਿੰਦੇ ਨੇ ਵੀ ਗੁਰਬਾਣੀ ਜਿਹੜੀ ਹੈ ਉਹ ਸਾਰਾ ਹੀ ਸਾਰਾ ਗੁਰਬਾਣੀ ਇਸ ਜਗ ਮੈਂ ਚਾਨਣ ਕਰਨ ਵਸਿਆ ਮਨ ਆਏ, ਅਤੇ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਬਹੁਤ ਵਧੀਆ ਚੜ੍ਹਦੀ ਕਲਾ ਵਿੱਚ ਵਿਚਰੋ। ਅਤੇ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੁਹਾਡਾ ਨਾਮ ਬੇਟੇ? ਜਸ਼ਨਪ੍ਰੀਤ ਸਿੰਘ। ਜਸ਼ਨਪ੍ਰੀਤ ਸਿੰਘ ਜੀ, ਤੁਸੀਂ ਕਿੰਨਵਾਂ ਸਹਿਜ ਪਾਠ ਤੁਹਾਡਾ? ਮੇਰਾ 16 ਸਹਿਜ ਪਾਠ ਕੇ 17ਵਾਂ ਚੱਲ ਰਿਹਾ। ਵਾਹ ਜੀ ਵਾਹ। ਸੰਗਤ ਜੀ, 16 ਸਹਿਜ ਪਾਠ ਹੋ ਚੁੱਕੇ ਨੇ ਔਰ 17ਵਾਂ ਸਹਿਜ ਪਾਠ ਚੱਲ ਰਿਹਾ ਇਸ ਉਮਰ ਦੇ ਵਿੱਚ, ਨਹੀਂ ਤਾਂ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਵਿਸ਼ੇ ਵਿਕਾਰਾਂ ਦੇ ਵਿੱਚ, ਅਤੇ ਅਸੀਂ ਸਾਰੀ ਜ਼ਿੰਦਗੀ ਇਸ ਜਿਹੜਾ ਰਤਨ ਪਦਾਰਥ ਜਿਹੜੇ ਨੇ ਉਹਨਾਂ ਨੂੰ ਗ੍ਰਹਿਣ ਹੀ ਨਹੀਂ ਕਰਦੇ ਅਤੇ ਕੌਡੀ ਬਦਲੇ ਅਸੀਂ ਜਨਮ ਗਵਾ ਕੇ ਚੱਲ ਜਾਂਦੇ। ਗੁਰਬਾਣੀ ਕਹਿੰਦੀ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਆਇਓ ਸੁਣਨ ਪੜ੍ਹਨ ਕਹੋ ਬਾਣੀ, ਨਾਮ ਵਿਸਾਰ ਲਗੇ ਅੰਨ ਲਾਲਚ ਬਿਰਥਾ ਜਨਮ ਪ੍ਰਾਣੀ, ਅਤੇ ਜਨਮ ਬਿਰਥਾ ਚਲਾ ਜਾਂਦਾ। ਸੋ ਬੜੇ ਭਾਗਾਂ ਵਾਲੇ ਜੇ ਭਾਈ ਸਾਹਿਬ ਜੀ, ਮੈਨੂੰ ਦੱਸੋ ਵੀ ਤੁਸੀਂ ਇਹ ਚੇਟਕ ਸਹਿਜ ਪਾਠ ਦੀ ਤੁਹਾਨੂੰ ਕਿੱਦਾਂ ਲੱਗੀ, ਕਿਵੇਂ ਲੱਗੀ, ਅਤੇ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡਾ ਕੀ ਸਹਿਜ ਪਾਠ ਦਾ ਅਨੁਭਵ? ਸਤੰਬਰ 2014 ਦੀ ਗੱਲ, ਉਦੋਂ ਮੈਂ 5ਵੀਂ ਕਲਾਸ ਵਿੱਚ ਸੀ ਅਤੇ ਇਹ ਸੰਸਥਾ ਸਾਡੇ ਸਕੂਲੇ ਆਈ ਸੀ ਅਤੇ ਉਦੋਂ ਸਹਿਜ ਪਾਠ ਸੈਂਚੀਆਂ ਵੰਡੀਆਂ ਗਈਆਂ ਅਤੇ ਮੈਂ ਵੀ ਲੈ ਲਈ, ਬਾਕੀਆਂ ਨੂੰ ਲੈ ਕੇ ਮੈਨੂੰ ਵੀ ਲਾਲਚ ਕੋਈ ਨਵੀਂ ਚੀਜ਼ ਮਿਲਣ ਦੀ। ਘਰ ਆ ਕੇ ਦੱਸਿਆ ਕਿ ਡੈਡੀ ਆਹ ਚੀਜ਼ ਮਿਲੀ ਅਤੇ ਡੈਡੀ ਨੂੰ ਚਲੋ ਬਹੁਤਾ ਵੀ ਨਹੀਂ ਪਤਾ, ਉਹਨੂੰ ਦੱਸਿਆ ਵੀ ਇਹ ਗੁਰਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਆ ਅਤੇ ਸਮਝ ਉਦੋਂ ਲੱਗੀ ਨਹੀਂ, ਬਸ ਪੜ੍ਹਨ ਬਹਿ ਗਏ। ਵਾਹ। ਅਤੇ ਸਾਡੇ ਨਾ ਮਹੀਨੇ ਬਾਅਦ
ਤੇ ਆਖਣਾ ਕਿ ਕਿੰਨੇ ਅੰਗ ਹੋ ਗਏ ਤੇਰੇ ਕਿੰਨੇ ਅੰਗ ਹੋ ਗਏ ਤੇ ਹਰ ਕੋਈ ਦੱਸਣਾ ਜਦੋਂ ਕੋਈ ਮੇਰੇ ਤੋਂ ਗਾੜੀ ਨਿਕਲ ਜਾਂਦਾ ਸੀ ਮੈਨੂੰ ਬੜਾ ਉਤਰਾ ਫੀਲ ਹੁੰਦਾ ਸੀ ਵੀ ਗਾੜੀ ਕਿੱਦਾਂ ਚੱਲ ਗਿਆ ਮੇਰੇ ਤੋਂ ਗੜ ਨਿਕਲਾਂ ਫਿਰ ਘਰ ਆ ਕੇ ਮੈਂ ਜ਼ਿਆਦਾ ਅੰਗ ਕਰ ਲੈਣੇ ਬਸ ਇਹ ਲਾਲਚ ਜਿਹਾ ਮਨ ਵਿੱਚ ਹੀ ਉਹ ਲਾਲਚ ਜਿਹਾ ਹੁਣ ਚਾਅ ਪੈਦਾ ਹੋ ਗਿਆ ਤੇ ਹੁਣ ਬਸ ਆ ਵੀ ਲੱਗੇ ਰਹੋ ਬਿਲਕੁਲ ਜੀ ਬੇਟਾ ਦੱਸ ਰਿਹਾ ਵਾ ਵੀ ਸਹਿਜ ਪਾਠ ਦਾ ਮਨ ਵਿੱਚ ਪਹਿਲਾਂ ਵੈਸੇ ਵੇਖਾ ਵੇਖੀ ਸ਼ੁਰੂ ਕੀਤਾ ਫਿਰ ਇੱਕ ਉਦਮ ਹੋਇਆ ਵੀ ਮੇਰੇ ਤੋਂ ਕੋਈ ਅੱਗੇ ਨਾ ਲੰਘ ਜਾਵੇ ਇਸ ਵਿੱਚ ਵੱਧ ਪਾਠ ਕਰਨਾ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਚਾਓ ਪੈਦਾ ਹੋ ਗਿਆ ਮਨ ਵਿੱਚ ਅਗਾਂਹ ਗੁਤਰਾਂਗ ਹੋ ਗਈ ਹੁਣ ਮਹਾਰਾਜ ਦੀ ਬਖਸ਼ਿਸ਼ ਹੈ ਜੀ ਅਸੀਂ ਤੁਹਾਡਾ ਜੀਆਂ ਆਖਦੇ ਹਾਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਤੁਸੀਂ ਇਸੇ ਤਰ੍ਹਾਂ ਇੱਕ ਜ਼ਿੰਦਗੀ ਵਿੱਚ ਵਿਚਰੋ ਚੜ੍ਹਦੀ ਕਲਾ ਵਿੱਚ ਵਿਚਰੋ ਵਾਹਿਗੁਰੂ ਤੁਹਾਡੇ ਅੰਗ ਸੰਗ ਰਵੇ ਔਰ ਤੁਸੀਂ ਆਪ ਜਪੇ ਅਵਰ ਹੈ ਨਾਮ ਜਪ ਜੇ ਅਤੇ ਤੁਸੀਂ ਆਪ ਗੁਰੂ ਦੇ ਲੜ ਲੱਗੇ ਉੱਥੇ ਹਜ਼ਾਰਾਂ ਨਹੀਂ ਲੱਖਾਂ ਜਾਣਿਆਂ ਨੂੰ ਸਹਿਜ ਪਾਠ ਦੇ ਲੜ ਲਾਓ ਇੱਕ ਬੇਟਾ ਇਹ ਸੁਨੀਲ ਸਿੰਘ ਮੈਂ ਹੁਣੇ ਦੱਸ ਕੇ ਹਟਿਆ ਵਾਂ ਵੀ ਉਹ ਵੇਖਾ ਵੇਖੀ ਚਾਹ ਅਤੇ ਪਕੌੜੇ ਖਾਣ ਵਾਸਤੇ ਸਕੂਲ ਦੇ ਨਾਲ ਆ ਗਿਆ ਸਤਵੀਂ ਬਾਅਦ ਉਹਨਾਂ ਨਾਲ ਸੁਨੀਲ ਕੁਮਾਰ ਸੀ ਠੀਕ ਹੈ ਹਿੰਦੂ ਪਰਿਵਾਰ ਨਾਲ ਫੈਮਿਲੀ ਨਾਲ ਸੰਬੰਧ ਰੱਖਦਾ ਸੀ ਸੁਰ ਸਿੰਘ ਦਾ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਸੁਰ ਸਿੰਘ ਹੈਗਾ ਉੱਥੇ ਉਹ ਪੜ੍ਹਦਾ ਸੀ ਉਹ ਚਾਹ ਪਕੌੜੇ ਖਾਣ ਵਾਸਤੇ ਆਇਆ ਬੱਚਿਆਂ ਦੇ ਨਾਲ ਜਿਵੇਂ ਇੱਥੇ ਨਹੀਂ ਲੱਗਿਆ ਵੀ ਜਦੋਂ ਲੰਗਰ ਖਾ ਉਹਨੇ ਮੈਡਮ ਕਹਿੰਦਾ ਮੈਂ ਵੀ ਜਾਣਾ ਅਤੇ ਉਹ ਆ ਗਿਆ ਕੈਂਪ ਦੇ ਵਿੱਚ ਅਤੇ ਉੱਥੇ ਸਹਿਜ ਪਾਠ ਦੀ ਕਿਤੇ ਬਾਕੀਆਂ ਨੇ ਸ਼ੁਰੂ ਕੀਤਾ ਚਿਣਗ ਲੱਗੀ ਅਤੇ ਇੰਨੀ ਬਖਸ਼ਿਸ਼ ਹੋਈ ਵੀ 4000 ਤੋਂ ਵੱਧ ਸਹਿਜ ਪਾਠ ਦੇ ਸੰਪੂਰਨ ਕਰਵਾਏ ਉਹਨੇ ਹੁਣ ਸੁਨੀਲ ਸਿੰਘ ਹੈ ਇੰਜੀਨੀਅਰਿੰਗ ਕੀਤੀ ਅਤੇ ਬੜੀ ਵੱਡੀ ਸੰਸਥਾ ਦੇ ਵਿੱਚ ਬਹੁਤ ਉੱਚੇ ਪੌਦੇ 'ਤੇ ਹੈ ਠੀਕ ਹੈ ਉਹਦਾ ਪਰਿਵਾਰ ਸਾਰਾ ਗੁਰਸਿੱਖੀ ਨਾਲ ਜੁੜ ਗਿਆ ਮਤਲਬ ਕਿ ਪਰਿਵਾਰ ਵੀ ਅੰਮ੍ਰਿਤਧਾਰੀ ਹੋ ਗਿਆ ਇਹ ਵਾ ਮਹਾਰਾਜ ਦੀ ਬਾਣੀ ਜਿਹੜੀ ਅੰਦਰੋਂ ਬਦਲਦੀ ਸਾਨੂੰ ਬਾਣੀ ਸਾਡੇ ਸੁਭਾਅ ਨੂੰ ਬਦਲਦੀ ਹੈ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।